ਇਲੈਕਸ਼ਨ ਦੇ ਵਿੱਚ ਹੁਣ ਜਿਵੇਂ ਹੁਣ ਬੇਅਦਬੀ ਵੀ ਹੋਈ ਰਾਤ, ਆ ਵੀ ਗੱਲ ਥੋੜੀ ਜੀ ਕਰ ਲੈਂਦੇ ਆ। ਦਰਬਾਰ ਸਾਹਿਬ ਨਹੀਂ ਜਿਹੜੀ, ਉਹ ਵੇਖਿਆ ਸਭ ਨੇ, ਇਲੈਕਸ਼ਨ ਆ ਰਹੀ ਹੈ ਅੱਗੇ, ਤੇ ਕਦੀ ਜਜ਼ਬਾਤੀ ਹੋ ਕੇ ਨਾ ਸੋਚੋ। ਬੋਤਲ ਵੇਖ ਲਈ, ਬੋਤਲ ਮਿਲ ਗਈ ਤੇ 5 ਸਾਲ ਵਾਸਤੇ ਮੁੜ ਕੇ ਨਰਕ ਭੋਗਦੇ ਆ। ਇੱਕ ਵਾਰੀ 1000 ਰੁਪਈਆ ਮਿਲ ਗਿਆ, 2000 ਮਿਲ ਗਿਆ, ਇਹਦੇ ਪਿੱਛੇ ਵੋਟ ਪਾਤੀ, ਪੈਸਾ ਲੈ ਲਿਆ, ਐਮਐਲਏ ਬਣਾਤਾ। ਮੈਂ ਤੁਹਾਨੂੰ ਦੱਸਿਆ ਸੀ ਕਿ ਬੀਬੀਆਂ ਕਹਿੰਦੀਆਂ ਸਾਨੂੰ ਸੂਟ ਮਿਲ ਜਾਵੇ, ਐਮਐਲਏ ਨੂੰ ਕਹਿੰਦੀਆਂ ਸਾਨੂੰ ਕੀ ਦੇਂਗਾ, ਉਹਨੇ ਸੂਟ ਦੇ ਦਿੱਤੇ। ਤੇ ਕਈਆਂ ਬੀਬੀਆਂ ਨੇ ਆਖਿਆ ਬੰਦਿਆਂ ਨੂੰ ਸ਼ਰਾਬ ਦੀਆਂ ਬੋਤਲਾਂ ਦਿੰਦੇ ਹੋ ਤੁਸੀਂ, ਤੇ ਸਾਨੂੰ ਕੋਕ ਦੀਆਂ ਬੋਤਲਾਂ ਹੀ ਦੇ ਦਿਓ। ਤੇ ਕਹਿੰਦੇ ਬੰਦਿਆਂ ਨੂੰ ਦਿੱਤੇ ਸ਼ਰਾਬ ਦੀਆਂ ਬੋਤਲਾਂ, ਬੀਬੀਆਂ ਨੂੰ ਕੋਕ ਦਿੱਤਾ। ਤੇ ਕੋਕ ਵੀ 3-3 ਘਰਾਂ ਨੂੰ ਇੱਕ ਬੋਤਲ ਦੇ ਦਿੱਤੀ, ਵੱਡੀ ਕੋਕ ਦੀ ਬੋਤਲ। ਕਹਿੰਦੇ ਇੰਨੇ ਨਾਲ ਹੀ ਖੁਸ਼ ਹੋ ਗਈਆਂ। ਮੈਂ ਕਿਹਾ ਸੂਟ ਕਿੱਥੋਂ ਲਿਆਂਦੇ? ਜਾਣਕਾਰ ਸੀ, ਜਾਣਦਾ, ਤੇ ਆਪਣੀ ਹੱਡ ਬੀਤੀ ਸੁਣਾਵੇ। ਕਹਿੰਦੇ ਦਿੱਲੀ ਤੋਂ ਮਿਲ ਜਾਂਦੇ ਐ, 80-80 ਰੁਪਈਆਂ ਦੇ ਮਿਲ ਗਏ, ਕਹਿੰਦੇ ਇੰਨੇ ਨਾਲ ਹੀ ਖੁਸ਼। ਇੱਥੇ 200 ਦਾ ਮਿਲਦਾ ਉਹਦੇ ਨਾਲ ਦਾ। ਬੀਬੀਆਂ ਇੰਨੇ ਨਾਲ ਹੀ ਖੁਸ਼ ਹੋ ਗਈਆਂ, 200 ਦੇ ਸੂਟ ਪਿੱਛੇ ਵੋਟ ਪਾਤੀ। ਇਹ ਇਲੈਕਸ਼ਨ ਜਦੋਂ ਆਉਂਦੀ ਹੈ ਇਦਾਂ ਦਾ ਕੁਝ ਹੁੰਦਾ ਹੈ। ਤੇ ਮੈਂ ਜਦੋਂ ਕਹਿ ਰਿਹਾ ਕਿ ਆਪਣੇ ਇਮੋਸ਼ਨ ਤੇ ਕੰਟਰੋਲ ਕਰੋ, ਇਮੋਸ਼ਨਲੀ ਇੰਟੈਲੀਜੈਂਟ ਬਣੋ, ਆਪਣੇ ਜਜ਼ਬਾਤਾਂ ਤੇ ਕਾਬੂ ਪਾ ਕੇ ਰੱਖੋ। ਹਾਵੀ ਹੋਏ ਬੜਾ ਨੁਕਸਾਨ ਕਰਦੇ ਐ, ਨਾ ਸਮਝਾਂਗੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਤਾਂ ਕਰਕੇ ਇਲੈਕਸ਼ਨ ਆ ਰਹੀ ਹੈ, ਤੇ ਪਿਛਲੇ 7 ਸਾਲ ਤੋਂ ਜਿਵੇਂ ਹੁਣ ਕੱਲ ਬੇਅਦਬੀ ਦੀ ਗੱਲ ਖੇਡ ਵਰਤੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੰਦਾ ਆਉਂਦਾ ਹੈ, ਭੱਜਦਾ ਹੈ, ਛਾਲ ਮਾਰਦਾ ਹੈ, ਰੁਮਾਲਿਆਂ ਤੇ ਪੈਰ ਰੱਖਦਾ ਹੈ, ਸ੍ਰੀ ਸਾਹਿਬ ਤਲਵਾਰ ਚੁੱਕ ਲੈਂਦਾ ਹੈ। ਗੁੱਸਾ ਚੜਨ ਵਾਲਿਆਂ ਨੂੰ ਗੁੱਸਾ ਚੜਦਾ ਹੈ, ਝਟਕਾ ਦਿੱਤਾ ਜਾਂਦਾ, ਸੋਧਾ ਲਾ ਦਿੱਤਾ ਜਾਂਦਾ, ਮਾਰ ਦਿੱਤਾ ਜਾਂਦਾ। ਮੈਂ ਬੈਠਾ ਸੋਚਦਾ ਸੀ ਇੱਥੇ ਹੁਣ ਕੀਰਤਨ ਕਰ ਰਹੇ ਆ, ਕੋਈ ਬੰਦਾ ਇੱਥੋਂ ਉੱਠੇ, ਆਪਾਂ ਹੀ ਆ ਇੱਥੇ ਸਾਰੇ ਬੰਦੇ। ਸੋਚੋ ਜਰਾ, ਮਾੜਾ ਜਿਹਾ ਦਿਮਾਗ ਲੜਾਓ ਵੀ ਆਪਾਂ ਸਾਰੇ ਇੱਥੇ ਬੈਠੇ ਆ, ਸਾਡੇ ਸਾਹਮਣੇ ਕੋਈ ਬੰਦਾ ਉੱਠੇ ਤੇ ਇੱਥੇ ਰੁਮਾਲਿਆਂ ਤੇ ਪੈਰ ਰੱਖਦਾ ਰੱਖਦਾ, ਅਸੀਂ ਤੇ ਇੱਥੇ ਮੱਥਾ ਟੇਕਿਆ, ਨਮਸਕਾਰ ਕੀਤੀ ਇੱਥੇ, ਤੇ ਰੁਮਾਲਿਆਂ ਤੇ ਪੈਰ ਰੱਖਦਾ ਰੱਖਦਾ ਮਹਾਰਾਜ ਕੰਨੀ ਨੂੰ ਜੇ ਜਾਵੇਗਾ ਤੇ ਗੁੱਸਾ ਚੜਨਾ ਸੁਭਾਵਿਕ ਗੱਲ ਹੈ, ਨੈਚੁਰਲ ਹੈ, ਬੰਦਾ ਕਾਬੂ 'ਚ ਨਹੀਂ ਰਹਿੰਦਾ। ਪਰ ਮੈਂ ਇਹ ਕਹਿੰਦਾ ਜਿਹੜੀ ਗੱਲ ਸਮਝਣ ਵਾਲੀ ਹੈ ਕਿ ਇਹ ਬੇਅਦਬੀ ਦੀਆਂ ਘਟਨਾਵਾਂ ਪਿਛਲੇ 7 ਸਾਲ ਤੋਂ ਵਾਪਰ ਰਹੀਆਂ ਹਨ। ਇਲੈਕਸ਼ਨ ਉਦੋਂ ਵੀ ਨੇੜੇ ਸੀ ਤੇ ਇਲੈਕਸ਼ਨ ਹੁਣ ਵੀ ਨੇੜੇ ਹੈ। ਕੋਟਕਪੂਰਾ ਹੋਇਆ ਜੋ ਕੁਝ ਕਾਂਡ ਉੱਥੇ ਜਿਹੜਾ ਵਾਪਰਿਆ, ਬਰਗਾੜੀ 'ਚ ਜੋ ਹੋਇਆ, ਇਲੈਕਸ਼ਨ ਉਦੋਂ ਵੀ ਨੇੜੇ ਸੀ, ਇਲੈਕਸ਼ਨ ਹੁਣ ਵੀ ਨੇੜੇ ਹੈ। ਤੇ ਮਾਫ ਕਰਨਾ, ਸਿਆਸਤ ਐਸੀ ਭੈੜੀ ਤੇ ਗੰਦੀ ਚੀਜ਼ ਹੈ। ਸਿਆਸਤਦਾਨ ਜਿਹੜੇ ਐ ਇਹ ਬੰਦਿਆਂ ਨੂੰ ਵਰਤਦੇ ਐ, ਸਿਆਸਤਦਾਨ ਹਰ ਚੀਜ਼ ਨੂੰ ਵਰਤਦੇ ਐ, ਇਹ ਪੈਸਾ ਸਿੱਟਦੇ ਐ, ਹਰ ਚੀਜ਼ ਨੂੰ ਵਰਤਦੇ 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 ਇਹ ਕਿਤੇ ਨਾ ਕਿਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਵਰਤ ਜਾਂਦੇ ਐ। ਬੰਦਾ ਮਰ ਗਿਆ, ਸਬੂਤ ਵੀ ਮਿਟ ਗਏ ਐ। ਹੁਣ ਮੈਂ ਇੱਥੇ ਇੰਨੀ ਕੁ ਗੱਲ ਤੇ ਕਹਿਣੀ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਐ, ਟਾਸਕ ਫੋਰਸ ਵਾਲੇ ਜਿਹੜੇ ਐ, ਉਹ ਜਦੋਂ ਉਹਨਾਂ ਦੇ ਹੱਥ ਬੰਦਾ ਆ ਗਿਆ ਫੜ ਲੈਂਦੇ, ਨਾ ਪੁਲਿਸ ਦੇ ਹਵਾਲੇ ਕਰਦੇ, ਉਹਨੂੰ ਜਿੰਨੀ ਪੁੱਛਗਿੱਛ ਹੁੰਦੀ ਜੋ ਕਢਾ ਸਕਦੇ ਸੀ ਕਢਾਉਂਦੇ। ਸਿਆਣੇ ਕਹਿੰਦੇ ਆ ਕਮਲੇ ਨੂੰ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ, ਮੁੜ ਕੇ ਕਮਲਾ ਨਾ ਜੰਮੇ। ਉਹ ਜਿੰਨੇ ਬੇਅਦਬੀ ਕਰਵਾਈ ਆ ਉਹਦਾ ਨਾਂ ਸਾਹਮਣੇ ਆ ਜਾਂਦਾ। ਇੱਕ ਭੀੜ ਦਾ ਹੋਣਾ ਵੱਖਰੀ ਗੱਲ ਹੈ, ਪਰ ਇੱਕ ਸਿਆਣੀ ਜਥੇਬੰਦੀ ਕਹਿ ਲੋ, ਸਿਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ, ਉੱਥੇ ਬੜਾ ਜ਼ਰੂਰੀ ਇਹ ਪੁਆਇੰਟ ਸੀ ਕਿ ਬੰਦਾ ਮਰਦਾ ਪਰ ਮਰਨ ਤੋਂ ਪਹਿਲਾਂ ਦੱਸਦਾ ਤੇ ਸਹੀ ਵੀ ਭੇਜਿਆ ਕਿੰਨੇ ਐ। ਬੇਅਦਬੀਆਂ ਕਰਵਾ ਕੌਣ ਰਿਹਾ, ਘੱਲਦਾ ਕੌਣ ਹੈ? ਬੰਦਾ ਮਰ ਗਿਆ, ਸਬੂਤ ਵੀ ਮਰ ਗਏ ਸਾਰੇ ਨਾਲ ਹੀ। ਬੰਦਾ ਖਤਮ, ਸਬੂਤ ਵੀ ਖਤਮ।
ਹੁਣ ਕਿਹੜੀ ਸਿਆਸੀ ਪਾਰਟੀ ਹੈ, ਕੌਣ ਹੈ ਜਿਹੜਾ ਪੰਜਾਬ ਨੂੰ ਅੱਗ ਲਾਉਣੀ ਚਾਹੁੰਦਾ ਹੈ? ਮਾਫ ਕਰਨਾ, ਡਰ ਕੇ ਰਹਿਣਾ ਪੈਣਾ। ਅੱਗੇ ਅੱਗੇ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਘਟਨਾਵਾਂ ਵਾਪਰਨੀਆਂ ਨੇ। ਮੈਂ ਇੱਥੇ ਡਬਲ ਕੈਮਰੇ ਕਰਵਾਏ ਆ, ਬੰਦੇ ਹਰ ਵੇਲੇ ਰੱਖੇ ਨੇ। ਮੈਂ ਬੰਦਿਆਂ ਨੂੰ ਡਿਊਟੀ ਲਾਈ ਵੀ ਤੁਸੀਂ ਆਸੇ ਪਾਸੇ ਨਾ ਜਾਓ, ਕੋਈ ਕੰਮ ਹੋਰ ਨਾ ਕਰੋ, ਮਹਾਰਾਜ ਦੇ ਕੋਲ ਹੀ ਬੈਠੋ, ਹਰ ਵੇਲੇ ਧਿਆਨ ਰੱਖੋ। ਮੈਂ ਰਾਤ ਵਾਲੀ ਘਟਨਾ ਵੇਖ ਕੇ ਸੋਚਦਾ ਸੀ, ਮੈਂ ਕਿਹਾ ਇੰਨੀ ਸਿਕਿਉਰਿਟੀ ਕਿੱਥੇ ਹੋਣੀ ਹੈ ਜਿੱਥੇ ਇੰਨੀ ਪਬਲਿਕ, ਇੰਨੇ ਬੰਦੇ, ਤੇ ਫਿਰ ਵੀ ਛਾਲ ਮਾਰ ਕੇ ਬੰਦਾ ਟੱਪਦਾ ਹੈ। ਸੋਚਣ ਵਾਲੀ ਗੱਲ ਹੈ। ਪਰ ਵੇਖਣਾ ਇਹ ਪਏਗਾ ਕਿ ਕਰਾ ਕੌਣ ਰਿਹਾ ਪਿੱਛੇ। ਇਹ ਸਿਆਸਤਾਂ ਨੇ, ਇਹਦੀ ਜੜ ਤੱਕ ਜਾਣਾ ਬੜਾ ਜ਼ਰੂਰੀ ਹੈ। ਔਰ ਉਹ ਤਾਂ ਹੀ ਜਾਇਆ ਜਾਏਗਾ ਜੇ ਅਗਲਾ ਬੰਦਾ ਬੋਲੇਗਾ। ਨਾ ਪੁਲਿਸ ਨੂੰ ਫੜਾਓ, ਖੁਦ ਪੁੱਛੋ, ਖੁਦ ਟੌਰਚਰ ਕਰਕੇ ਪੁੱਛ ਲਓ ਵੀ ਤੈਨੂੰ 10 ਘੱਲਿਆ ਕਿੰਨੇ ਐ, ਸ਼ੁਰੂਆਤ ਕੌਣ ਕਰ ਰਿਹਾ, ਕੌਣ ਹੈ ਜਿਹੜਾ ਇਦਾਂ ਕਰਨਾ ਚਾਹੁੰਦਾ ਹੈ। ਕਿਤੇ ਕੋਈ ਇਹ ਤੇ ਨਹੀਂ ਚਾਹ ਰਿਹਾ, ਮਾਫ ਕਰਨਾ, ਸੁਣ ਲੈਣਾ, ਮੇਰਾ ਪਤਾ ਕਲਿੱਪ ਫਿਰ ਜਾਏਗਾ ਤੇ ਸਹੀ ਸਭ ਤੱਕ। ਇਹ ਤੁਸੀਂ ਜ਼ਰੂਰ ਨੋਟ ਕਰ ਲੈਣਾ, ਕੋਈ ਇਹ ਤੇ ਨਹੀਂ ਜਿਹੜਾ ਬਾਰ-ਬਾਰ ਬੰਦੇ ਭੇਜਣਾ ਵੀ ਚਾਹੁੰਦਾ ਹੈ ਤੇ ਬੰਦਿਆਂ ਨੂੰ ਮਰਵਾਉਣਾ ਵੀ ਚਾਹੁੰਦਾ। ਪਤਾ ਵੀ ਸਿੱਖਾਂ ਨੇ ਮਾਰ ਤੇ ਗਾਟਾ ਤੇ ਉਹਦਾ ਗਏ ਦਾ ਲਾ ਹੀ ਦੇਣਾ। ਪਤਾ ਹੈ ਵੀ ਜਦੋਂ ਜਾਊਗਾ ਬੇਅਦਬੀ ਕਰੂਗਾ ਗਾਟਾ ਤੇ ਲਾ ਹੀ ਦੇਣਾ। ਬ੍ਰੇਨ ਵਾਸ਼ ਕੀ ਕਰ ਦਿੰਦੇ ਹੋਣ, ਤਿਆਰ ਕਰ ਦਿੰਦੇ ਹੋਣ ਤੇ ਗਾਟਾ ਲੈਣਾ ਤੇ ਮੁੜ ਕੇ ਇਹ ਨਾ ਹੋਵੇ ਕਿਤੇ ਸਾਨੂੰ ਸਿੱਖਾਂ ਨੂੰ ਦੁਨੀਆ ਦੀਆਂ ਨਜ਼ਰਾਂ ਵਿੱਚ ਇਹ ਸਾਬਤ ਕਰਨਾ ਹੋਵੇ ਵੀ ਇਹ ਜੀ ਜਰਾਇਮ ਪੇਸ਼ਾ ਨੇ। ਕਿਤੇ ਸਾਨੂੰ ਇਹ ਸਾਬਤ ਕਰਨ ਵਾਸਤੇ ਦੁਨੀਆ ਦੇ ਮੀਡੀਏ ਵਿੱਚ ਘਟਨਾਵਾਂ ਤੇ ਨਹੀਂ ਇਦਾਂ ਦੀਆਂ ਵਾਪਰ ਰਹੀਆਂ। ਪਹਿਲਾਂ ਬੰਦਾ ਭੇਜੋ, ਫਿਰ ਬੰਦੇ ਨੂੰ ਮਾਰਨਗੇ, ਫਿਰ ਅਸੀਂ ਦੁਨੀਆ ਦੇ ਵਿੱਚ ਸਾਬਤ ਕਰਾਂਗੇ ਵੇਖੋ ਜੀ ਸਿੱਖ ਕੌਮ ਤੇ ਬੜੀ ਨਿਰਦਈ ਕੌਮ ਹੈ। ਇਹ ਤੇ ਏਦਾਂ ਬੰਦਾ ਵੱਢ ਦਿੰਦੇ ਆ ਤੇ ਬੰਦੇ ਦੀ ਪਰਵਾਹ ਹੀ ਨਹੀਂ ਕਰਦੇ। ਕਿਤੇ ਇਹ ਸਾਰਾ ਕੁਝ ਜਾਣ ਬੁੱਝ ਕੇ ਤੇ ਨਹੀਂ ਹੋ ਰਿਹਾ, ਇਹ ਬਦਨਾਮ ਕਰਨ ਦੀ ਸਾਜ਼ਿਸ਼ ਤੇ ਨਹੀਂ। ਕਿਤੇ ਗਰਮ ਖਿਆਲੀ ਕਹਿੰਦੇ ਆ, ਉਹਦੇ ਤੇ ਮੋਹਰ ਤੇ ਨਹੀਂ ਲਾ ਰਹੇ। ਜਿਹੜੀ ਜਰਾਇਮ ਪੇਸ਼ਾ ਕਹਿੰਦੇ ਆ ਉਹਦੇ ਉੱਤੇ ਮੋਹਰ ਤੇ ਨਹੀਂ ਲਵਾ ਰਹੇ। ਕਿਤੇ ਕਰਾ ਕੇ ਕੈਮਰਿਆਂ ਦੇ ਸਾਹਮਣੇ ਵੀ ਅਸੀਂ ਭੇਜੀ ਚੱਲੀਏ, ਬੰਦੇ ਵੱਢੀ ਚੱਲੋ, ਮੁੜ ਕੇ ਕਹਿ ਦਿਆਂਗੇ ਵੇਖਿਆ ਕਿਵੇਂ ਬੰਦੇ ਵੱਢਦੇ ਨੇ, ਇਹ ਕਿਵੇਂ ਵੱਢਦੇ ਨੇ। ਮਾਫ ਕਰਨਾ, ਮੈਂ ਨਹੀਂ ਇਹ ਕਹਿ ਰਿਹਾ ਸਿੱਖ ਨਿਰਦਈ, ਮੈਂ ਕਹਿ ਰਿਹਾ ਕਿਤੇ ਉਹ ਸਾਨੂੰ ਜਾਣ ਬੁੱਝ ਕੇ ਨਿਰਦਈ ਬਣਾਉਣਾ ਤੇ ਨਹੀਂ ਚਾਹੁੰਦੇ। ਬਾਰ-ਬਾਰ ਇੱਕ ਭੇਜਿਆ, 2 ਭੇਜਣ, 4 ਭੇਜਣ, ਮੁੜ ਕੇ ਕਿਤੇ ਕਾਲਾ ਦੌਰ ਤੇ ਨਹੀਂ ਲਿਆਉਣਾ ਚਾਹੁੰਦੇ। ਮੁੜ ਕੇ ਇਹ ਕਹਿ ਕੇ ਵੀ ਸਿੱਖ ਤੇ ਬੜੇ ਗਰਮ ਨੇ, ਕਿਤੇ ਉਹ ਮੁੜ ਕੇ ਤੋਪਾਂ ਤੇ ਨਹੀਂ ਚੱਕਣੀਆਂ ਚਾਹੁੰਦੇ। ਮੁੜ ਕੇ ਪੰਜਾਬ ਦੀ ਜਵਾਨੀ ਦਾ ਘਾਣ ਤੇ ਨਹੀਂ ਕਰਨਾ ਚਾਹੁੰਦੇ। ਹੁਣ ਪੰਜਾਬ ਦੀ ਜਵਾਨੀ ਪੜ ਰਹੀ ਹੈ, ਪੰਜਾਬ ਦੀ ਜਵਾਨੀ ਕੈਨੇਡਾ ਜਾ ਰਹੀ ਹੈ, ਪੰਜਾਬ ਦੀ ਜਵਾਨੀ ਆਸਟ੍ਰੇਲੀਆ ਜਾ ਰਹੀ ਹੈ। ਕਿਤੇ ਪੰਜਾਬ ਦੀ ਜਵਾਨੀ ਉਹਨਾਂ ਨੂੰ ਰੜਕਣ ਤੇ ਨਹੀਂ ਲੱਗ ਪਈ। ਪੂਰੇ ਵਰਲਡ ਦੇ ਵਿੱਚ ਇਹ ਦੱਸਣ ਵੀ ਇਹ ਤੇ ਮਾਰ ਦਿੰਦੇ ਆ ਬੰਦਾ, ਵੇਖੋ ਬੰਦਾ ਮਾਰ ਦਿੰਦੇ ਆ, ਬੰਦਾ ਮਾਰ ਦਿੰਦੇ ਆ, ਐਦਾਂ ਕਹਿ ਕੇ ਕਿਤੇ ਸਾਨੂੰ ਸਾਡੇ ਬੱਚਿਆਂ ਦਾ ਘਾਣ ਤੇ ਨਹੀਂ ਕਰਨਾ ਚਾਹੁੰਦੀਆਂ ਏਜੰਸੀਆਂ। ਇਹ ਸਰਕਾਰਾਂ ਦੀ ਪਾਲਿਸੀ ਤੇ ਨਹੀਂ ਕਿਤੇ। ਇਹਦੇ ਤੇ ਗੌਰ ਕਰਨੀ ਬਣਦੀ ਹੈ ਕਿ ਨਹੀਂ ਬਣਦੀ? ਬੰਦਾ ਜਿਉਂਦਾ ਹੋਊ ਦੱਸੂ ਫਿਰ ਕਿੰਨੇ ਘੱਲਿਆ। ਜਦੋਂ ਬੰਦਾ ਮਰਦਾ ਸਾਰੇ ਸਬੂਤ ਵੀ ਨਾਲ ਹੀ ਮਰ ਜਾਂਦੇ ਹਨ। ਸੋ ਮੇਰੀ ਗੱਲ ਪੂਰੀ ਨੂੰ ਬੜੇ ਧਿਆਨ ਨਾਲ ਸਮਝ ਲੈਣਾ। ਇਹ ਸਾਰਾ ਕੁਝ ਜੋ ਹੋ ਰਿਹਾ ਇਹ ਰਾਜਨੀਤੀ ਹੈ, ਇਹ ਸਿਆਸਤਾਂ ਨੇ, ਗੰਦੀਆਂ ਸਿਆਸਤਾਂ ਨੇ। ਜਿਹੜਾ ਬੰਦਾ ਕੇਸਗੜ੍ਹ ਸਾਹਿਬ ਚੜਿਆ ਸੀ, ਬੀੜੀ ਸਿੱਟੀ ਸੀ ਜਿੰਨੇ, ਉਹ ਸਰਸੇ ਵਾਲੇ ਦਾ ਕੱਟੜ ਚੇਲਾ ਸੀ। ਉਹਦੇ ਘਰੇ ਬਾਬੇ ਦੀ ਪੋਸ਼ਾਕ ਵੀ ਪਈ ਸੀ, ਜਨਮ ਦਿਨ ਵੀ ਮਨਾਉਂਦਾ ਸੀ, ਕੇਕ ਵੀ ਕੱਟਦਾ ਸੀ। ਵੱਡੀ ਫੋਟੋ ਉਹਨੇ ਸਭ ਤੋਂ ਵੱਡੀ ਸਰਸੇ ਵਾਲੇ ਬਾਬੇ ਦੀ ਲਾਈ ਹੋਈ ਸੀ। ਤੇ ਬ੍ਰੇਨ ਵਾਸ਼ ਕੀ ਪਤਾ ਇਹਨਾਂ ਨੂੰ ਪੰਪ ਭਰਦਾ ਕਿਹੜਾ ਹੈ, ਤਿਆਰ ਕੌਣ ਕਰਦਾ ਹੈ, ਉਹ ਬੰਦਾ ਲੱਭਣਾ ਬੜਾ ਜ਼ਰੂਰੀ ਹੈ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕਮਲੇ ਨੂੰ ਨਾ ਮਾਰੋ, ਕਮਲੇ ਦੀ ਮਾਂ ਨੂੰ ਮਾਰੋ, ਮੁੜ ਕੇ ਕਮਲਾ ਨਾ ਜੰਮੇ। ਇਹੋ ਜਿਹੀਆਂ ਘਟਨਾਵਾਂ ਦੀ ਜੜ ਤੱਕ ਜਾਣਾ ਬੜਾ ਜ਼ਰੂਰੀ ਹੈ।
बड़ा जरूरी है। ते बाकी जो गुस्सा चढ़िया हुंदा है ये ते माफ करना उत्थे दी गल नहीं। मैं इत्थे बैठा गुरु ग्रंथ साहब ते गल वड्डी है, इत्थे कोई बंदा उठे ते तलवार मेरे कन्नी नूं कर लवे, मेरे वाले घट करनगे। बंदा उठ के मेरी पग नूं ऐ हथ पाउण दी कोशिश करे ते आ जेड़े मेरे नाल फिरदे ऐ जां संगत वाले बंदे उहदे नाल घट करनगे, उहनूं ते कुट-कुट के ही मार देणगे भी तूं हथ किवें पाया। हुंदा इदां कि नहीं हुंदा? भीड़ दे विच ते काम ही इदां दा हुंदा है। पर जिथे सियाणी जथेबंदी होवे उथे उन्होंने अपने कंट्रोल च रख के उस बंदे नूं इंटैरोगेट करो, उस बंदे नूं जिन्ना हो सकदा टॉर्चर कर लो, उहदे तो कहाओ भी तू दस है कौन, तेनू घल्लिया किन्ने है, तेनू भेजिया किन्ने है। बेअदबी दा असल दोषी आवे सामने, सियासतदानां दा बेड़ा बैठा है, ये बेअदबी ते राजनीति दियां रोटियां सेक रहे है। विगड़े सियासतदानां ने हुण तक बेअदबी दे मसलियां ते राजनीति कीती है। पहलियां सरकारां विच पहलां बेअदबियां होईयां, ओहदा इंसाफ नहीं मिलिया, वो सरकारां ते अज उंगल खड़ी है। अज दियां सरकारां दे विच अज बेअदबी होवे मुड़ के इन्हां ते भी उंगल खड़ी हो जावे। ये सारा कुछ सियासत कर रही है, राजनीति द्वारा प्रेरित है सारा कुछ। ता करके माड़ा मोटा अपना दिमाग चलाओ, अपने जज्बाती हो के वोटां पाउण तुर पैंदे आ, जज्बाती ना होवो, बोतलां पिछे ना विकिया करो, इन्हां राजनीतिकां दीयां चालां नूं समझो। ये बंदे किदां दीयां सोचां प्लान बना लैंदे आ, आपां सोच भी नहीं सकदे भाई। अराजकता फैलाउण वास्ते बहुत कुछ सियासी पार्टियां करदियां ने, आपां ते सोच भी नहीं सकते किथे किथे दंगे भड़काए जाते हैं, धर्मां दे नां ते जातां दे नां ते लोकां नूं वड्डिया टुकिया मारिया जाता है। ये नहीं परवाह करते, आपां गुरु ग्रंथ साहब का सत्कार करते हैं, प्यार करते हैं, पर इन्हां दे विच प्यार नहीं। इन्हां लई सब तो प्यारी चीज इक्को ही है, किहड़ी भला बोलो? कुर्सी। इन्हां नूं प्यारी है कुर्सी, सत्ता। साडा कुर्सी ते कंट्रोल हो जाए, बस इन्ना ही चाहुंदे आ, होर कुछ नहीं चाहुंदे। तां करके अपने आप नूं दिमागी बनना पैना है। मन नीवा मत ची।